ਅੱਜ ਆਲਮੀ ਔਰਤ ਦਿਹਾੜਾ ਜਿਹੜਾ ਹੋਂਦ ਵਿੱਚ ਆਇਆ ਬੀਬੀਆਂ ਦੇ ਹੱਕਾਂ ਦੀ ਉਹਨਾਂ ਦੀ ਬਰਾਬਰੀ ਦੀ ਗੱਲ ਕਰਨ ਵਾਸਤੇ। ਕਿਹੜੇ ਹੱਕ ਜਿਹੜੇ ਅੱਜ ਦੇ ਸਮੇਂ 'ਚ ਛੋਟੇ ਕੱਪੜੇ ਪਾਉਣ ਤੱਕ ਤੇ ਅੱਧੀ ਰਾਤ ਤੱਕ ਘਰੋਂ ਬਾਹਰ ਰਹਿਣ ਦੀ ਆਜ਼ਾਦੀ ਤੱਕ ਸੁੰਗੜ ਕੇ ਰਹਿ ਗਏ, ਤੇ ਬਰਾਬਰਤਾ ਆਪਣੇ ਜੀਵਨ ਸਾਥੀ ਤੋਂ ਰਸੋਈ ਦੇ ਭਾਂਡੇ ਮੰਜਾਉਣ ਤੱਕ ਤੇ ਮਰਦਾਂ ਜਿੰਨੇ ਨਸ਼ੇ ਕਰਨ ਦੀ ਖੁੱਲ੍ਹ ਤੱਕ ਸੀਮਤ ਕਰ ਦਿੱਤੀ ਗਈ ਤੋਂ ਭਾਵ ਕਿ ਪੰਜਾਬ ਵਿੱਚ ਕੁਝ ਲੋਕ ਇਸ ਚੀਜ਼ ਤੇ ਬੜਾ ਨਿੱਠ ਕੇ ਕੰਮ ਕਰਦੇ ਪਏ ਆ ਜਿਹਦਾ ਨਾ ਤਾਂ ਉਹ ਔਰਤ ਦੀ ਆਜ਼ਾਦੀ ਤੇ ਬਰਾਬਰਤਾ ਰੱਖਦੇ ਆ, ਪਰ ਜਿੰਨਾ ਜਲੀਲ ਉਹਨਾਂ ਨੇ ਬੀਬੀਆਂ ਨੂੰ ਕੀਤਾ ਸ਼ਾਇਦ ਹੀ ਕਿਸੇ ਹੋਰ ਨੇ ਕੀਤਾ ਹੋਵੇ, ਤੇ ਕੀਤਾ ਵੀ ਸ਼ਰੇਆਮ। ਕਮਾਲ ਦੀ ਗੱਲ ਵੇਖੋ ਕਿ ਜਲਾਲਤ ਨੂੰ ਮਾਡਰਨਿਟੀ ਅਗਾਂਹ ਵਧੂ ਸੋਚ ਦੇ ਨਾਂ ਹੇਠ ਪ੍ਰਸਾਰਿਆ ਗਿਆ ਤੇ ਸਾਡੀਆਂ ਪੜ੍ਹੀਆਂ ਲਿਖੀਆਂ ਸਮਾਰਟ ਵੂਮਨ ਨੇ ਬਿਨਾਂ ਕਿਸੇ ਹੀਲ ਹੁੱਜਤ ਦੇ ਸਭ ਕੁਝ ਝੋਲੀ ਪਵਾ ਲਿਆ। ਮੱਤ ਮਾਰੀ ਗਈ ਸਾਡੀ। ਘੱਟੋ ਘੱਟ ਪੰਜਾਬ ਵਿੱਚ ਬੀਬੀਆਂ ਦੀ ਆਜ਼ਾਦੀ, ਇਹਨਾਂ ਦੀ ਬਰਾਬਰਤਾ ਦਾ ਕੋਈ ਵੀ ਨਵਾਂ ਫਲਸਫਾ ਨਹੀਂ ਸੀ ਉੱਠਣਾ ਚਾਹੀਦਾ। ਕਿਉਂਕਿ ਜਿੱਥੇ ਹੋਰਾਂ ਮੁਲਕਾਂ, ਨਸਲਾਂ, ਫਿਰਕਿਆਂ ਦੀਆਂ ਬੀਬੀਆਂ ਦੀ ਆਜ਼ਾਦੀ ਦਾ ਸਫ਼ਰ ਖਤਮ ਹੁੰਦਾ, ਸਾਡਾ ਉੱਥੋਂ ਸ਼ੁਰੂ ਹੁੰਦਾ। ਕਿਹਨੇ ਕੀਤੀ ਇਹ ਸ਼ੁਰੂਆਤ? ਸਾਡੇ ਪਿਆਰੇ ਗੁਰੂ ਸਾਹਿਬਾਨ ਨੇ, ਤੇ ਕੀਤੀ ਵੀ ਅੱਜ ਤੋਂ 550 ਸਾਲ ਪਹਿਲਾਂ, ਜਦੋਂ ਔਰਤ ਦੀ ਆਜ਼ਾਦੀ ਤੇ ਬਰਾਬਰਤਾ ਦਾ ਕਿਤੇ ਮੁਸ਼ਕ ਤੱਕ ਨਹੀਂ ਸੀ। ਉਦੋਂ ਤਾਂ ਬੀਬੀਆਂ ਦੀ ਹੋਂਦ ਨੂੰ ਵੀ ਕੋਈ ਅਹਿਮੀਅਤ ਨਹੀਂ ਸੀ ਦਿੱਤੀ ਜਾਂਦੀ, ਪਰ ਜਦੋਂ ਸਾਨੂੰ ਪਤਾ ਹੀ ਨਹੀਂ ਅਸੀਂ ਕੌਣ ਆ, ਸਾਡਾ ਵਿਰਸਾ, ਵਿਰਾਸਤ, ਇਤਿਹਾਸ ਕੀ ਆ, ਸਾਡੇ ਕੋਲ ਕੀ ਆ, ਤੇ ਦੁਨੀਆ ਕਿੱਥੇ ਫਿਰਦੀ ਆ, ਫਿਰ ਤਾਂ ਜਿੰਨੀਆਂ ਮਰਜ਼ੀ ਆਜ਼ਾਦੀਆਂ ਲੈ ਅਸੀਂ ਸਾਰੀਆਂ ਹੀ ਮੰਨਾਂਗੇ। ਇਹੀ ਕਾਰਨ ਕਿ ਅਸੀਂ ਆਪਣੀ ਆਜ਼ਾਦੀ ਦੇ ਮਾਇਨੇ ਹਿੰਦੀ ਨਾਟਕਾਂ ਤੋਂ ਤੈਅ ਕੀਤੇ। ਅਸੀਂ ਜ਼ਿੰਦਗੀ ਜਿਉਣ ਦਾ ਢੰਗ ਟੀਵੀ ਤੋਂ ਸਿੱਖਿਆ, ਬਿਨਾਂ ਚੰਗਾ ਮਾੜਾ ਵਿਚਾਰੇ ਉਹਨਾਂ ਨੂੰ ਮਾਡਰਨ ਸਮਝ ਕੇ, ਹਾਈ-ਫਾਈ ਲੋਕਾਂ ਦਾ ਰਹਿਣ ਸਹਿਣ ਸਮਝ ਕੇ ਧੜਾ ਅਪਣਾਇਆ, ਤੇ ਆਪਣੇ ਸੱਭਿਆਚਾਰ, ਆਪਣੀ ਤਹਿਜ਼ੀਬ, ਆਪਣੇ ਫਲਸਫੇ ਨੂੰ ਬਿਨਾਂ ਜਾਣੇ ਹੀ ਗਵਾਰ ਪਛੜੇ ਹੋਣ ਦਾ ਠੱਪਾ ਲਾ ਦਿੱਤਾ। ਸਿੱਟਾ ਕੀ ਨਿਕਲਿਆ? ਇਹਦਾ ਸਿੱਟਾ ਇਹ ਨਿਕਲਿਆ ਕਿ ਜਿਹੜੀ ਮਾਂ ਆਪਣੀ ਧੀ ਦੇ ਸਿਰ ਤੋਂ ਚੁੰਨੀ ਸਰਕਣ ਤੋਂ ਵੀ ਤਰੀਂਦੀ ਸੀ, ਉਹ ਮਾਂ ਆਪਣੀ ਧੀ ਨੂੰ ਸ਼ਰੇਆਮ ਫਿਲਮੀ ਹੀਰੋਇਨਾਂ ਵਰਗੇ ਅੱਧ ਨੰਗੇ ਕੱਪੜੇ ਪਵਾਉਣ ਵਿੱਚ ਮਾਣ ਮਹਿਸੂਸ ਕਰਨ ਲੱਗ ਪਈ। ਮੇਰੇ ਅੱਖੀਂ ਵੇਖਣ ਦੀ ਗੱਲ ਆ, ਹੈ ਵੀ 10 ਸਾਲ ਪੁਰਾਣੀ। ਇੱਕ ਛੋਟਾ ਜਿਹਾ ਕਸਬਾ, ਪੇਂਡੂ ਮਾਹੌਲ ਵਾਲਾ ਬਾਜ਼ਾਰ, ਇੱਕ 8-9 ਸਾਲਾਂ ਦੀ ਧੀ ਆਪਣੀ ਮਾਂ ਨੂੰ ਫਰਮਾਇਸ਼ ਕਰਦੀ ਆ ਕਿ ਮੈਂ ਡਰੈਸ ਉਹ ਲੈਣੀ ਜਿਹਦੇ ਵਿੱਚੋਂ ਨੇਵਲ ਜਾਣੀ ਕਿ ਧੁੰਨੀ ਦਿਸਦੀ ਹੋਵੇ, ਤੇ ਮਾਂ ਨੇ ਉਹ ਫਰਮਾਇਸ਼ ਪੂਰੀ ਵੀ ਕੀਤੀ। ਕੈਸਾ ਬੇਹਯਾਈ ਦਾ ਪਰਦਾ ਪੈ ਗਿਆ ਸਾਡੀਆਂ ਅੱਖਾਂ ਤੇ। ਐਸੀਆਂ ਬੱਚੀਆਂ ਵੱਡੀਆਂ ਹੋ ਕੇ ਕੰਮ ਵੀ ਹੀਰੋਇਨਾਂ ਵਾਲੇ ਹੀ ਕਰਨਗੀਆਂ। ਆ ਇੰਸਟਾ, ਟਿਕਟੌਕ, ਕੀ ਇਹ ਸਭ ਇਹਦੀ ਦੇਣ ਨਹੀਂ? ਕਿਉਂ ਨਾ ਕਰਨ? ਕਿਉਂਕਿ ਉਹਨਾਂ ਦੇ ਰੋਲ ਮਾਡਲ, ਉਹਨਾਂ ਦੇ ਆਈਡਲ ਹੀ ਅਸੀਂ ਉਹਨਾਂ ਨੂੰ ਬਣਾ ਦਿੱਤਾ। ਇਹਦੇ ਵਿੱਚ ਕਸੂਰ ਉਹਨਾਂ ਦਾ ਨਹੀਂ, ਸਾਡਾ। ਸਾਡੀਆਂ ਦਾਦੀਆਂ ਵੇਲੇ ਮਾਵਾਂ ਨੂੰ ਫਿਕਰ ਹੁੰਦਾ ਸੀ ਕਿ ਮੇਰੀ ਔਲਾਦ ਕੋਈ ਮਾੜਾ ਕੰਮ ਨਾ ਕਰ ਦੇਵੇ, ਕਿਤੇ ਮੇਰੀ ਕੁੱਖ ਨੂੰ ਲਾਜ ਨਾ ਲੱਗ ਜਾਵੇ। ਉਹ ਸਾਰਾ ਜ਼ੋਰ ਬੱਚੇ ਦੀ ਸ਼ਖਸੀਅਤ ਚੰਡਣ ਤੇ ਲਾ ਦਿੰਦੀਆਂ ਸੀ ਕਿ ਮੈਂ ਕਿਸੇ ਕੋਲੋਂ ਕੋਈ ਗੱਲ ਨਹੀਂ ਕਰਾਉਣੀ। ਅੱਜ ਦੀਆਂ ਮਾਵਾਂ ਦਾ ਜ਼ੋਰ ਕਿੱਥੇ ਲੱਗਣ ਡਿਆ? ਬੱਚੇ ਨੂੰ ਸਜਾਉਣ ਫਬਾਉਣ ਤੇ। ਮੇਰਾ ਬੱਚਾ ਸਾਰਿਆਂ ਤੋਂ ਵੱਖਰਾ ਦਿਸਣਾ ਚਾਹੀਦਾ। ਬੱਚੇ ਨੂੰ ਸਿੱਖਿਆ ਵੀ ਇਹੀ ਦਿੱਤੀ ਜਾਂਦੀ ਕਿ ਇਹੋ ਜਿਹੇ ਸੱਜ ਧੱਜ ਕੇ ਦੁਨੀਆ ਤੈਨੂੰ ਖੜ ਵੇਖੇ। ਕਿੱਥੇ ਤੋਂ ਕਿੱਥੇ ਆ ਗਏ ਅਸੀਂ? ਕੀ ਹੋ ਗਿਆ ਸਾਡੀਆਂ ਅਕਲਾਂ ਨੂੰ? ਪਿੰਡਾਂ ਵਿੱਚ ਜਾ ਕੇ ਵੇਖੋ, ਮਾਂ ਕੋਰੀ ਅਨਪੜ੍ਹ ਤੇ ਧੀਆਂ ਦਾ ਪਹਿਰਾਵਾ ਮੇਮਾਂ ਨੂੰ ਵੀ ਮਾਤ ਪਾਉਂਦਾ। ਮਾਵਾਂ ਧੀਆਂ ਦਾ ਸਾਰਾ ਜ਼ੋਰ ਬਾਹਰੀ ਤੌਰ ਤੇ ਸਜਨ ਧਜਨ ਤੇ। ਸੁਗੜਤਾ, ਸੰਜੀਦਗੀ, ਗੁਣਾਂ ਦਾ ਸ਼ਿੰਗਾਰ, ਮਾਂ ਨੂੰ ਕੋਈ ਫਿਕਰ ਨਹੀਂ। ਧੀਆਂ ਨੂੰ ਲੀੜਿਆਂ ਨਾਲੋਂ ਗੁਣਾਂ ਦਾ ਸ਼ਿੰਗਾਰ ਜ਼ਿਆਦਾ ਸੌਂਦਾ ਵਾ। ਇਹਨਾਂ ਮਾਵਾਂ ਲਈ ਮਾਡਰਨ ਤੇ ਪੜ੍ਹੇ ਲਿਖੇ ਸਾਬਤ ਕਰਨ ਦਾ ਇੱਕੋ ਇੱਕ ਰਾਹ ਇਹੀ ਰਹਿ ਗਿਆ। ਕਿੰਨੇ ਸੈੱਟ ਕੀਤਾ ਇਹ ਸਟੈਂਡਰਡ? ਇਹ ਆਜ਼ਾਦੀ ਆ? ਇਹ ਬਰਾਬਰਤਾ? ਅਸਲ ਆਜ਼ਾਦੀ ਕੀ ਹੁੰਦੀ ਆ? ਅਸਲ ਬਰਾਬਰਤਾ ਕਿਹਨੂੰ ਕਹਿੰਦੇ ਆ? ਅੱਜ ਤੁਹਾਨੂੰ ਮੈਂ ਦੱਸੂਗੀ ਇਹਦੇ ਬਾਰੇ। ਰਾਤਾਂ ਨੂੰ ਅਸੀਂ ਵੀ ਨਿਕਲੇ ਚਮਕੌਰ ਦੀ ਗੜੀ, ਸਾਹਿਬਜ਼ਾਦੇ ਤੇ ਸ਼ਹੀਦ ਸਿੰਘਾਂ ਦਾ ਸੰਸਕਾਰ ਕਰਨ ਵਾਸਤੇ, ਜਿੱਥੇ ਚਾਰੇ ਬੰਨੇ ਮੌਤ ਬਾਗੀਆਂ ਪਾਉਂਦੀ ਫਿਰਦੀ ਸੀ। ਰਾਤਾਂ ਨੂੰ ਅਸੀਂ ਵੀ ਨਿਕਲੇ
ਸਰਦਾਰ ਮਾਹ ਸਿੰਘ ਦੀ ਚਿੱਠੀ ਜਮਰੌਰ ਤੋਂ ਸਰਦਾਰ ਹਰੀ ਸਿੰਘ ਨਲੂਏ ਨੂੰ ਪਹੁੰਚਾਉਣ ਵਾਸਤੇ। ਅਸੀਂ ਰਾਤਾਂ ਨੂੰ ਨਿਕਲੇ ਖਾਲਸਾ ਰਾਜ ਦੀ ਸਥਾਪਤੀ ਲਈ, ਇਆਸ਼ੀ ਲਈ ਨਹੀਂ। ਤੇ ਇਕੱਲੀ ਚਿੱਠੀ ਨਹੀਂ ਪਹੁੰਚਾਈ, ਰਾਹ ਵਿੱਚ 4 7 ਫੁੱਟੇ ਪਠਾਣਾਂ ਦਾ ਮੁਕਾਬਲਾ ਵੀ ਕੀਤਾ। ਅੱਜ ਕੋਈ ਸਾਡੀਆਂ ਮੇਮਾਂ ਵਰਗੀਆਂ ਧੀਆਂ ਨੂੰ ਆਖੇ ਕਿ ਕਿਸੇ ਦੇ ਚਪੇੜ ਮਾਰਨ ਦੀ ਵੀ ਹਿੰਮਤ ਕਰ ਜਾਣ। ਰਾਤ ਨੂੰ ਤਾਂ ਕੀ, ਇਹ ਤਾਂ ਦਿਨ ਦੀ ਵੀ ਆਪਣੀ ਸੁਰੱਖਿਆ ਆਪ ਕਰਨ ਜੋਗੀਆਂ ਹੈ ਹੀ ਨਹੀਂ। ਅਗਲੀ ਥੰਮਾ ਵਰਗੇ 4 ਪਠਾਣਾਂ ਨੂੰ ਚੀਰ ਕੇ ਲੰਘ ਗਈ। ਰਹੀ ਗੱਲ ਸੱਜਣ ਤਜਣ ਦੀ, ਸਾਡੀ ਮਹਾਰਾਣੀ ਜਿੰਦ ਕੌਰ ਜਿਹਦਾ ਇੱਕ ਇੱਕ ਝੁਮਕਾ, ਇੱਕ ਇੱਕ ਸੂਟ ਲੱਖਾਂ ਕਰੋੜਾਂ ਦਾ ਸੀ, ਹੀਰੇ ਜਵਾਹਰਾਤਾਂ ਨਾਲ ਭਰੇ ਹੁੰਦੇ ਸੀ। ਪਰ ਜਿੱਦਣ ਭੀੜ ਬਣੀ, ਅੰਗਰੇਜ਼ਾਂ ਨੂੰ ਬਰਾਬਰ ਤੇ ਟੱਕਰੀ। 20 ਸਾਲਾਂ ਦੀ ਸਾਡੀ ਮਾਈ ਸਾਹਿਬਾਂ ਗੋਰੇ ਤਰਿੰਦੇ ਸੀ ਉਹਦੇ ਤੋਂ। ਇਹੋ ਜਿਹਾ ਖੌਫ ਸੀ ਕਿ ਜੇਲ੍ਹ ਵੀ ਕੀਤੀ ਤਾਂ ਪੰਜਾਬ ਤੋਂ ਬਾਹਰ ਦੀ, ਪੰਜਾਬ ਵਿੱਚ ਜੇਲ੍ਹ 'ਚ ਰੱਖਣ ਤੋਂ ਵੀ ਉਹ ਡਰਦੇ ਸੀ। ਇਹ ਸੀ ਅਸਲ ਆਜ਼ਾਦ ਜ਼ਿੰਦਗੀ ਜੀਣ ਵਾਲੀਆਂ, ਅਸਲ ਆਜ਼ਾਦੀ ਨੂੰ ਮੰਨਣ ਵਾਲੀਆਂ। ਰਹੀ ਗੱਲ ਬਰਾਬਰਤਾ ਦੀ, ਤਾਂ ਬਰਾਬਰਤਾ ਕਿਉਂ? ਜੇ ਤੁਹਾਡੇ ਵਿੱਚ ਕਾਣ ਆ ਤਾਂ ਤੁਸੀਂ ਇਸ ਬਰਾਬਰਤਾ ਤੋਂ ਤਾਂ ਵੀ ਜਾ ਸਕਦੇ ਜੇ। ਸਾਡੇ ਮਾਤਾ ਭਾਗ ਕੌਰ ਜੀ ਮੈਦਾਨੇ ਜੰਗ ਵਿੱਚ ਸਿੰਘਾਂ ਦੇ ਜਰਨੈਲ ਹੋ ਕੇ ਲੜੇ। ਸਿੰਘਾਂ ਨੂੰ ਈਰਖਾ ਨਹੀਂ ਹੋਈ ਕਿ ਅਸੀਂ ਇੱਕ ਬੀਬੀ ਦੀ ਕਮਾਂਡ ਹੇਠ ਕਿਉਂ ਲੜੀਏ। ਕਿਉਂ? ਇਹੋ ਜਿਹੇ ਉੱਚੇ ਸੁੱਚੇ ਜੀਵਨ ਵਾਲੇ ਸੀ ਉਹ, ਇਹੋ ਜਿਹੀਆਂ ਕਮਾਈਆਂ ਸੀ ਉਹਨਾਂ ਦੀਆਂ, ਸਿਰ ਝੁਕਦਾ ਸੀ ਸਾਰਿਆਂ ਦਾ ਉਹਨਾਂ ਅੱਗੇ। ਸਾਡੀ ਸਰਦਾਰਨੀ ਸਦਾ ਕੌਰ ਖਾਲਸਾ ਰਾਜ ਦਾ ਥੰਮ ਬਣਨ ਵਾਲੀ, ਬੀਬੀ ਬਲਬੀਰ ਕੌਰ ਆਪਣੇ 1 ਸਾਲ ਦੇ ਪੁੱਤਰ ਨਾਲ ਜੈਤੋ ਦੇ ਮੋਰਚੇ ਵਿੱਚ ਸ਼ਹੀਦੀ ਪਾਉਣ ਵਾਲੀ। ਅਸੀਂ ਉਹ ਹਾਂ ਜਿਹੜੀਆਂ ਪਤਾ ਲੱਗਣ ਦੇ ਕਿ ਦਰਬਾਰ ਸਾਹਿਬ ਹਮਲਾ ਹੋਣ ਵਾਲਾ, ਵਾਹ ਦਾਈ ਉਧਰ ਨੂੰ ਪਾਈ ਦੀਆਂ, ਪਰ ਕੱਲੀਆਂ ਨਹੀਂ, ਆਪਣੇ ਪੁੱਤਰ ਨੂੰ ਨਾਲ ਲੈ ਕੇ। ਰਾਹ ਵਿੱਚ ਰੋਕ ਦੇ ਕਿ ਬੀਬੀ ਨਾ ਜਾ। ਅੱਜ ਉੱਥੇ ਉਹਨਾਂ ਨੇ ਕਿਸੇ ਨੂੰ ਜਿਉਂਦਾ ਨਹੀਂ ਛੱਡਣਾ। ਜੇ ਆਪ ਜਾਣਾ ਘੱਟੋ ਘੱਟ ਆਪਣੇ ਪੁੱਤ ਨੂੰ ਤਾਂ ਨਾਲ ਜਾ। ਅੱਗੋਂ ਕਹਿੰਦੇ ਕਿ ਨਹੀਂ, ਕਿਤੇ ਮੇਰੇ ਪਿੱਛੋਂ ਕੱਲਾ ਰਹਿ ਕੇ ਸਿੱਖੀ ਤੋਂ ਡੋਲ ਨਾ ਜਾਵੇ ਤੇ ਸ਼ਹੀਦੀ ਦੀ ਦਾਦ ਕਿਤੇ ਮੁੜ ਮੁੜ ਲੱਭਣੀ ਆ, ਮੈਨੂੰ ਨਾਲ ਹੀ ਲਿਜਾਣ ਦੇ। ਅਸੀਂ ਉਹ ਹਾਂ ਜਿਨ੍ਹਾਂ ਨੇ ਬੱਚਿਆਂ ਦੇ ਡੱਕਰੇ ਆਪਣੇ ਝੋਲੀਆਂ ਵਿੱਚ ਪਵਾਏ ਤੇ ਸ਼ਾਮ ਨੂੰ ਸੱਚੇ ਪਾਤਸ਼ਾਹ ਅੱਗੇ ਸ਼ੁਕਰਾਨੇ ਦੀ ਅਰਦਾਸ ਕੀਤੀ। ਅੱਜ ਜੀਨਾ ਪਾ ਕੇ ਮਾਡਰਨ ਬਣਨ ਵਾਲੀ ਉਹ। ਅਸੀਂ 18ਵੀਂ ਸਦੀ ਵਿੱਚ ਜਦੋਂ ਅਜੇ ਘੱਗਰੇ ਚੱਲਦੇ ਸੀ, ਚੋਲਾ ਪਜਾਮੀ ਪਾ ਕੇ ਘੋੜੇ ਚੜੀਆਂ, ਤਲਵਾਰਾਂ ਵਾਹੀਆਂ ਤੇ ਜੰਗਲਾਂ 'ਚ ਵਾਸ ਕੀਤਾ। ਸਾਡੇ ਵੱਡਿਆਂ ਨੂੰ ਕਦੇ ਲੋੜ ਨਹੀਂ ਸੀ ਪਈ ਸਾਡੇ ਤੇ ਪਾਬੰਦੀਆਂ ਲਾਉਣ ਦੀ, ਸਗੋਂ ਲੋੜੇ ਦੀ ਹੱਲਾਸ਼ੇਰੀ ਦਿੱਤੀ ਉਹਨਾਂ ਨੇ ਸਾਨੂੰ, ਤੇ ਸਾਡੇ ਤੇ ਲੋੜੇ ਦਾ ਮਾਣ ਸੀ ਉਹਨਾਂ ਨੂੰ। ਬੜਾ ਵੱਡਾ ਭਰੋਸਾ ਸੀ ਆਪਣੇ ਪਾਲਣ ਪੋਸ਼ਣ ਤੇ, ਆਪਣੀ ਦਿੱਤੀ ਹੋਈ ਸਿੱਖਿਆ ਤੇ। ਤੇ ਰਹੀ ਗੱਲ ਬਗਾਨਿਆਂ ਦੀ, ਕਿਹਦੀ ਹਿੰਮਤ ਸੀ ਕਿ ਕੋਈ ਸਾਡੇ ਵੱਲ ਮਾੜੀ ਅੱਖ ਨਾਲ ਤੱਕ ਵੀ ਜਾਵੇ। ਐਸੀਆਂ ਬੜੀਆਂ ਅੱਖਾਂ ਕੱਢੀਆਂ ਸੀ। ਅਸੀਂ ਉਹ ਹਾਂ ਜਿਨ੍ਹਾਂ ਦੇ ਦੁੱਧ ਚੁੰਗਦੇ ਬੱਚੇ ਵੀ ਸੁੱਖਾਂ ਖਾਤਰ ਕਦੇ ਸਿੱਖੀ ਤੋਂ ਮੁਨਕਰ ਨਹੀਂ ਸੀ ਹੋਏ। ਮੁਗਲ ਇਸ ਗੱਲੋਂ ਆਪਣੇ ਹੱਥਾਂ ਦੇ ਦੰਦੀਆਂ ਵੱਢਦੇ ਸੀ ਕਿ ਇਹਨਾਂ ਦੇ ਨਿਆਣੇ ਵੀ ਇੰਨੇ ਪਰਪੱਕ ਕਿਵੇਂ ਨਾ ਹੁੰਦੇ, ਸਾਡੀਆਂ ਕੁੱਖਾਂ 'ਚੋਂ ਜੰਮੇ ਸੀ ਉਹ। ਧਰਮ ਵਿੱਚ ਕੱਚੇ ਕਿਵੇਂ ਰਹਿ ਜਾਂਦੇ। ਪਿਆਰਾ ਧਰਮ ਜਿਹਦੇ ਲਈ ਘਰ-ਬਾਰ ਛੱਡੇ, ਦੌਲਤਾਂ ਛੱਡੀਆਂ, ਆਪਣੇ ਸਾਹ ਵੀ ਵਾਰ ਛੱਡੇ। ਬਸ ਇੱਕ ਆਖਰੀ ਗੱਲ ਕਰਕੇ ਸਮਾਪਤੀ ਕਰਦੇ ਹਾਂ। ਗੁਲਾਮ ਕਾਦਰ ਰਹਿਲਾ ਦਿੱਲੀ ਦੇ ਬਾਦਸ਼ਾਹ ਸ਼ਾਹ ਮੁਹੰਮਦ ਨੂੰ ਹਰਾ ਕੇ ਦਿੱਲੀ ਉੱਤੇ ਕਬਜ਼ਾ ਕਰ ਲੈਂਦਾ। ਸ਼ਾਹ ਮੁਹੰਮਦ ਜਾਂਬਾਜ਼ ਤੈਮੂਰ ਦੇ ਖਾਨਦਾਨ ਵਿੱਚੋਂ ਸੀ। ਜੰਗ ਜਿੱਤਣ ਮਗਰੋਂ ਕਾਦਰ ਰਹਿਲਾ ਆਪਣੇ ਵਜ਼ੀਰ ਨਾਲ ਗੱਲ ਕਰਦਾ ਕਿ ਮੇਰੇ ਮਨ ਨੂੰ ਡਰ ਖਾਂਦਾ ਕਿ ਖਾਨਦਾਨ ਜਾਂਬਾਜ਼ ਤੈਮੂਰ ਦਾ। ਵਜ਼ੀਰ ਨੇ ਅੱਗੋਂ ਆਖਿਆ ਕਿ ਜੇ ਇਹਨਾਂ ਦੀਆਂ ਜਨਾਨੀਆਂ ਵਿੱਚੋਂ ਅਣਖ ਖਤਮ ਹੋ ਜਾਵੇ ਤਾਂ ਇਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਵੀ ਕਦੇ ਆਜ਼ਾਦੀ ਦੀ ਗੱਲ ਨਹੀਂ ਕਰਨਗੀਆਂ। ਵੇਖੋ ਗੱਲ ਕਿੰਨੀ ਸਿੱਧੀ ਆ ਪਰ ਕਿੰਨੀ ਡੂੰਘੀ ਆ। ਜਿਹੜੀ ਕੌਮ ਦੀਆਂ ਬੀਬੀਆਂ ਆਪਣੇ ਕੌਮੀ ਸਰਮਾਏ, ਕੌਮੀ ਸਿਧਾਂਤਾਂ ਤੋਂ ਮੁਨਕਰ ਹੋ ਜਾਣ,
ਉਸ ਕੌਮ ਦੀ ਹੋਂਦ ਵੀ ਖਤਰੇ 'ਚ ਪੈ ਜਾਂਦੀ ਆ। ਕਾਦਰ ਹਿੱਲੇ ਨੇ ਕਿਹਾ ਕਿ ਇਹ ਕਿਵੇਂ ਪਤਾ ਲਾਇਆ ਜਾਵੇ ਕਿ ਹੁਣ ਇਹਨਾਂ ਵਿੱਚ ਅਣਖ ਹੈ ਜਾਂ ਨਹੀਂ। ਤਾਂ ਵਜ਼ੀਰ ਨੇ ਇੱਕ ਤਰੀਕਾ ਦੱਸਿਆ ਜਿਹੜਾ ਇਸ ਤਰੀਕੇ ਨਾਲ ਅਪਣਾਇਆ ਗਿਆ। ਇੱਕ ਵੱਡੇ ਕਮਰੇ 'ਚ ਕਾਦਰ ਹਿੱਲਾ ਲੰਮੇ ਪੈ ਗਿਆ, ਆਪਣੀ ਛਾਤੀ ਤੇ ਨੰਗੀ ਤਲਵਾਰ ਰੱਖ ਲਈ ਤੇ ਤੈਮੂਰ ਖਾਨਦਾਨ ਦੀਆਂ ਜਨਾਨੀਆਂ ਨੂੰ ਨਿਰਵਸਰ ਹੋ ਕੇ ਨੱਚਣ ਦਾ ਹੁਕਮ ਸੁਣਾ ਦਿੱਤਾ ਗਿਆ। ਕੁਛ ਜਾਣੀਆਂ ਨੱਚਣ ਲੱਗ ਪਈਆਂ, ਕੁਛ ਗਾਉਣ ਲੱਗ ਪਈਆਂ, ਕੁਛ ਖੁਦਾ ਅੱਗੇ ਤਰਲੇ ਕਰਨ ਲੱਗ ਪਈਆਂ ਕਿ ਅੱਜ ਸਾਡੀ ਇੱਜ਼ਤ ਤੂੰ ਹੀ ਬਚਾ ਸਕਦਾ, ਤੇ ਕੁਛ ਰੋਣ ਲੱਗ ਪਈਆਂ। ਕੁਛ ਸਮਾਂ ਇਹ ਰੰਗ ਤਮਾਸ਼ਾ ਚੱਲਦਾ ਰਿਹਾ। ਕੁਛ ਚਿਰ ਮਗਰੋਂ ਕਾਦਰ ਹਿੱਲਾ ਉੱਠਿਆ ਤੇ ਬੋਲਿਆ, ਐ ਤੈਮੂਰ ਖਾਨਦਾਨ ਦੀ ਤੀਵੀਓਂ, ਮੈਂ ਸੁੱਤਾ ਨਹੀਂ ਸੀ, ਸਗੋਂ ਸੌਣ ਦਾ ਨਾਟਕ ਕਰਦਾ ਪਿਆ ਸੀ। ਕੋਈ ਤੈਮੂਰ ਦੀ ਅਣਖੀ ਧੀ ਹੁੰਦੀ ਤਾਂ ਇਹ ਤਲਵਾਰ ਫੜ ਕੇ ਮੇਰਾ ਸਿਰ ਧੜ ਨਾਲੋਂ ਵੱਖ ਕਰ ਦਿੰਦੀ। ਪਰ ਹੁਣ ਇਹ ਸਾਫ਼ ਹੋ ਚੁੱਕਾ ਕਿ ਤੈਮੂਰ ਖਾਨਦਾਨ ਵਿੱਚੋਂ ਗੈਰਤ ਮਰ ਚੁੱਕੀ ਆ। ਇਸ ਤੋਂ ਬਾਅਦ ਮੁਗਲਾਂ ਦਾ ਰਾਜ ਕਦੇ ਨਹੀਂ ਆਇਆ। ਅੱਜ ਸਾਡਾ ਤੀਵੀਂ ਵਰਗ ਕਿੱਥੇ ਤੋਂ ਕਿੱਥੇ ਜਾ ਚੁੱਕਾ। ਅਸੀਂ ਵੀ ਆਪਣੀ ਪੀੜੀ ਥੱਲੇ ਸੋਟਾ ਮਾਰੀਏ ਕਿ ਕਿਤੇ ਅਸੀਂ ਵੀ ਇਸੇ ਹੋਣੀ ਵੱਲ ਤਾਂ ਨਹੀਂ ਵੱਧਦੇ ਪਏ। ਇਹ ਹੋਣੀ ਕੀ ਆ? ਇਹ ਹੋਣੀ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਸਾਡੇ ਲਈ ਮੌਤ ਦਾ ਖੂਹ ਆ, ਜਿਹਦੇ ਵਿੱਚ ਆਪਾਂ ਸਾਰੇ ਤੜਫ ਤੜਫ ਕੇ ਮਰਾਂਗੇ।